बिस्मिल्लाह रहमान रहीम, अस्सलाम वालेकुम रहमतुल्लाह व बरकातहू। जिन्हें भी साढ़े दोस्त किसान भरा वीडियो वेख रहे हैं, आज दी वीडियो कमान दी फसल ते शुगर कैन, एक बहुत ही जबरदस्त क्रॉप साढ़े बैक साइड ते, उसके मालिक जिहड़े ने वह भी साढ़े नाल मौजूद हैं, और डॉक्टर साहब जिहड़े कि तैर कंबोज साहब हैं, तुहानू पता ही है कि इन्हां दा एक नाम है, यह भी साढ़े नाल मौजूद हैं। सब तो पहले इन्हां दा तारफ करते हैं कि जगह तो असीं मौजूद हाँ, उस तो बाद डॉक्टर साहब नाल भी गल करते हैं। अस्सलाम वालेकुम जी। वालेकुम असलाम जी। सर अपना नाम दसो जरा। मुहम्मद शुएब। मुहम्मद शुएब साहब, इलाका केड़ा है अपना? चक 35 जनूबी। जिला सरगोधा। माशाल्लाह जी, ए कमान की फसल लाई और बड़ी सोहनी कमान की फसल है, ये कमान की फसल तुसीं कदों तो ला रहे हो, किन्ने साल हो गए जिमीदारी विच? मैं 14 साल दसा जी जिस वक्त जिमीदारी विच वड़िया वा, तो उस वक्त तो कमान ला रहे हैं, तो हर साल 80-82 किलो कमान साडा हुंदा जी। वाह जी वाह, जबरदस्त। ए जिहड़ा कमान की फसल इतनी खूबसूरत है, ये किहड़ी वरायटी लाई जी? ये चंगो 9 है जी। तो कदों काश्त कीती आई? ये सितंबर काश्त है जी। सितंबर काश्त है। अच्छा, ये सितंबर काश्त है तुहानू जी एक मजे की गल होर दस दें, कमाद जिहड़ा ना जी खाली बैल जी नहीं लगा हुआ, इस तो पहला इस 600 मन मकई चुकी है। वाह जी वाह। 600 मन मक्की चुकन तो बाद एक कमाद काश्त किया गया है। अच्छा। फिर सितंबर कमाद लाए, पहला मक्की लई है, कनक लई है, कनक तो बाद मक्की लई है, मक्की तो बाद एक कमाद लिया है। ठीक हो। फिर इस कमाद दे विच तोरिया कीता है। अच्छा। हां जी, 31 मन तोरिया निकलिया उस। वाह जी वाह, जबरदस्त। उस तो बाद एक कमाद है जी। ठीक हो गया। एक साल विच चौथी पंजवीं फसल ए बनदी है जी। असी जनाब थोड़े को इस तो हाजिर हो, एक तो सानू पता लगे कि तुसी इस नू इतना खूबसूरत जिहड़ा बनाया है, बाकी किसानों भी पता लगे भाई इहदे किहड़ियां खादा पाइया नो, इहदी जमीन की तैयारी तुसी किवें कीती है, ये जरा दसो। सर तैयारी सारे कर लेंदे ने, लेकिन असल जो दरमदार हुंदा है खाद ते हुंदा है जी, दवाइयां ते हुंदा है, कीड़ा ना लगे, दवाई अच्छी पवे। अच्छा। उस तो बाद खाद जिहड़ी है नाइट्रोफास जिन्नी दित्ती जावे ज्यादा ज्यादा दवो, उस तो बाद जिहड़ी है पोटाश ओ दवो। ठीक है। पोटाश ते नाइट्रो खाद जिहड़ी है ए बेस्ट कमाद वास्ते। ठीक हो गया। ए शुगर कैन वास्ते बहुत ही जबरदस्त है। उस तो बाद डॉक्टर साहब की मेहरबानी है, इन्होंने अपने तजर्बे दे नाल इहदे उत्ते अपने कैमिकल्स हैं, इन्हां कोल 3-4 किस्म दे। अच्छा। ओ इन्होंने पवाए ने। वाह जी वाह। ते ओदी वजह ते रिजल्ट आ रहा जी। माशाल्लाह। अच्छा जरा ये दसो बे, जमीन दी तैयारी किस तरह दी तुसी कीती आई इस ते? असा जनाब पहला इत्ते हल चलाया। ठीक है। हल आम सादा हल नहीं, तवे मारे ने, दोहरे तवे मारे, फिर इसे चीजर मारी है। ठीक है। चीजर मारन तो बाद इनू सुहागा दिता है। ठीक है। सुहागा देन तो बाद फिर इसे गोबर पाया है। ठीक है। दो दो ट्रालियां फी एकड़। उस तो बाद इसे कमाद केर के तो सुहागा मार के उत्ते छटा दे दिता है तोरिए दा। अच्छा, तोरिए दा। तोरिए दा। तोरिए तकरीबन आज तो 2 महीने पहला कटाई हुई है। ठीक हो गया। हां जी, 31 मन उस ताई है ओदी। वाह जी वाह। हां जी, 31 मन उस ताई है जी। वाह जी वाह, जबरदस्त। माशाल्लाह, बड़ी तुसी एवरेज ली। अच्छा। माशाल्लाह तोरिया आई बड़ा अच्छा सी। अच्छा, फिर कमान दी गल ना। फिर एक माद देख लो, इस तो बाद इन दो दो नाइट्रो, एक एक डीएपी। अच्छा। उस तो बाद इन दा केमिकल है। अच्छा, जबरदस्त। डॉक्टर साहब तो डॉक्टर साहब तफसील ना दसनगे जी। बहुत शुक्रिया जनाब, असी डॉक्टर साहब को पूछते हैं। अस्सलाम वालेकुम जी। वालेकुम अस्सलाम व रहमतुल्लाहि व बरकातहू। डॉक्टर साहब असल मेरा तारफ हैगा डॉक्टर ताहर महमूद कंबो, शुगर इंडस्ट्री जिहड़ी जिन्नी चीनी बनांदे ने आ मिला, शुगर मिला ने, डिस्टिलरियां ने, ये सारिया मैनू जानदियां कि मैं बायो दे उत्ते काम कर। मैं कैमिकल खादा, कैमिकल जहर जड़ियाँ जहर इन असं इस्तेमाल करते हैं कि जड़िया बाद चीनी दे भी 0.17% जहर होंगी है वो। मैं भाई हुणां दे नाल अजे अज ही जो हूँ इतने खलोते गल कर रहा सी ना, तो मैं इन्हों कह रहा सी कि हुण तुसी जहर कोई नहीं पानी। अच्छा। जहर की जगह दे उत्ते असीं पाने आ क्योंकि सल्फर और पोटाश दो चीज़ों का आपस मिक्स मरकब आ जिहड़ा कि लिक्विड की शक्ल दे विच आ। सल्फर वैसे पाइए जमीन दे विच उह हल नहीं हुंदा, ते जिन्ना कि सल्फर इन्हां नूं चाहिए ना उन्ना कि सल्फर और उन्ना कि पोटाश, पोटाश पावांगे तो चीनी की रेशो वधेगी, सल्फर पावांगे तो सारियां खादां जिहड़ियां इन्हूं लगन लग पैणगियां। एक दूजे मज़ेदारी बात, इहदे विच चूहा नहीं आएगा, गिद्दड़ नहीं आएगा। अच्छा। से नहीं आएगी। मैनूं इन्हां ने ना अगे पालिया, इन्हां ने पाने तो बाद इन्होंने मैं कहा कि दूजी डोज डॉक्टर साहब कहा तो दूजी डोज हूँ तुम सू दे। तो मैं कल इन्हों कहा कि मेरा एक दोस्त सगा जिन्हों की वजह तो इन्होंने ना मेरी वाकफियत बनी मनीर साहब बहादुर डेयरी फार्म वाले, वो बेचारे अल्लाह तला प्यारे हो गए, इन्होंने लहवाई ना लहे राज, अल्लाह तला उन्होंने बख्शिश करे, और जोड़े भरा मेरे सुनते उन्होंने वास्ते दुआ कर, क्योंकि बहुत ही प्यारे साथी से जिदा कि जिमीदारों के नाल लगन रखने वाले से।
ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਕਿ ਇਹਨਾਂ ਨੂੰ ਤੁਸੀਂ ਨਾ ਕੋਈ ਐਸੀ ਚੀਜ਼ ਪਵਾਓ ਜਿਹੜਾ ਇਹਨਾਂ ਦਾ ਕਮਾਦ ਬਿਹਤਰ ਹੋ ਜਾਵੇ, ਤੇ ਮੈਂ ਇਹਨਾਂ ਨੂੰ ਪੋਟਾਸ਼ੀਅਮ ਪੋਲੀਸਲਫੇਟ ਪਵਾਇਆ। ਅੱਛਾ, ਪੋਟਾਸ਼ੀਅਮ ਪੋਲੀਸਲਫੇਟ ਦੀ ਮੈਂ ਇਹਨਾਂ ਨੂੰ ਕਿਹਾ ਸੀ ਦੋ ਡੋਜ਼ਾਂ ਦੇਣੀਆਂ ਵਾ, ਇੱਕ ਡੋਜ਼ ਇਹਨਾਂ ਨੇ ਦੇ ਲਈ, ਇੱਕ ਡੋਜ਼ ਇਹਨਾਂ ਨੂੰ ਕਮ ਅਜ਼ ਕਮ 5-6 ਫੁੱਟ ਹੋ ਜਾਵੇ ਫਿਰ ਅਸੀਂ ਦੇਈ ਦੇ। ਲੇਕਿਨ ਇਹ ਦੇਖ ਕੇ ਪਤਾ ਲੱਗਾ ਕਿ 5-6 ਫੁੱਟ ਹੋ ਗਿਆ ਦਾ ਵਾ। ਬਿਲਕੁਲ। ਅੱਛਾ, ਫਿਰ ਉਹ ਦੂਜੇ ਮਜ਼ੇਦਾਰੀ ਦੀ ਬਾਤ ਇਹ ਆ, ਜ਼ਹਿਰ ਦੇ ਤੌਰ ਦੇ ਉੱਤੇ ਉਸੇ ਦੀ ਸਪਰੇਅ ਕਰਨੀ, ਦਾਣੇਦਾਰ ਜ਼ਹਿਰ ਨਹੀਂ ਪਾਉਣੀ। ਅੱਛਾ, ਕਿਉਂਕਿ ਜ਼ਹਿਰ ਨਹੀਂ ਹੈ, ਲੇਕਿਨ ਜ਼ਹਿਰ ਨਾਲੋਂ ਜ਼ਿਆਦਾ ਇਹ ਕੰਮ ਕਰਦੀ ਆ, ਕਿਉਂਕਿ ਇਸ ਤਰ੍ਹਾਂ ਕੰਮ ਕਰਦੀ ਆ ਕਿ ਜਦੋਂ ਅਸੀਂ ਇਹਨੂੰ ਪਾ ਲੈਂਦੇ ਹਾਂ ਨਾ ਕਿਸੇ ਪੌਦੇ ਦੇ ਉੱਤੇ, ਪਾਉਂਦੇ ਹਾਂ ਕਿਸੇ ਜਾਨਵਰ ਦੇ ਉੱਤੇ ਜਾਂ ਕਿਸੇ ਚੀਜ਼ ਦੇ ਉੱਤੇ ਪੈ ਜਾਂਦੀ, ਜਿਹਨੇ ਵੱਡੇ ਜਾਨਵਰ 'ਚ ਨਹੀਂ, ਛੋਟੇ ਜਾਨਵਰ 'ਤੇ, ਛੋਟੇ ਤੋਂ ਮੁਰਾਦ ਇਹ ਕੀੜਿਆਂ ਦੇ ਉੱਤੇ ਪੈ ਜਾਂਦੀ ਆ, ਘੋੜੇ 'ਤੇ ਪੈ ਜਾਂਦੀ, ਘੋੜਾ ਮੱਕੀ ਇਹਦੇ ਹੁੰਦੇ ਜਿਹੜੀ ਉਹਨੂੰ, ਜਾਂ ਸਫੇਦ ਮੱਕੀ, ਇਹਦੇ 'ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਹਮਲਾ ਕਰਦੀਆਂ ਨੇ। ਸਭ ਤੋਂ ਜ਼ਿਆਦਾ ਜਿਹੜਾ ਨਾ ਬੋਰਲ ਆ, ਜਿਹੜਾ ਕਿ ਇਹਦੀ ਸ਼ੂਗਰ ਦੀ ਰੇਸ਼ੋ ਘਟਾ ਦਿੰਦਾ ਜਦੋਂ ਆਉਂਦਾ, ਅਤੇ ਉਹਨੂੰ ਨਾ 2-3 ਸਪਰੇਆਂ ਕਰ ਲਓ, ਜਦੋਂ 5 ਫੁੱਟ ਹੋ ਜਾਵੇ ਫਿਰ ਤਾਂ ਸਪਰੇ ਨਹੀਂ ਨਾ ਹੁੰਦੀ, ਫਿਰ ਪਾਣੀ ਦੇ ਵਿੱਚ ਫਲੱਡ ਕਰਨੀ, ਉਹਦਾ ਅਸਰ ਇੱਦਾਂ ਦਾ ਹੁੰਦਾ ਕਿ ਫਿਰ ਉਦੋਂ ਵੀ ਇਹਨੂੰ ਤੇਲਾ ਨਹੀਂ ਪੈਂਦਾ, ਅਤੇ ਉਹ ਮਾਸ਼ਾਅੱਲਾ ਬੜਾ ਸਾਫ਼ ਸੁਥਰਾ ਜਿਹਾ ਕਮਾਦ ਜਿਹੜਾ ਨਾ ਤਿਆਰ ਹੁੰਦਾ, ਔਰ ਅੱਛੇ ਤਰੀਕੇ ਨਾਲ, ਔਰ ਉਹਦੇ ਵਿੱਚ ਫਿਰ ਜ਼ਹਿਰ ਨਹੀਂ ਹੁੰਦੀ। ਦੇਖੋ, ਜੇ ਜ਼ਹਿਰਾਂ ਹੀ ਪਾ ਪਾ ਕੇ ਅਸੀਂ ਆਪਣੇ ਆਪ ਨੂੰ ਕਰਦੇ ਪਏ, ਤਾਂ ਅਸੀਂ ਫਿਰ ਡਾਕਟਰਾਂ ਕੋਲ ਵੀ ਜਾਂਦੇ ਪਏ। ਮੈਂ ਪੂਰੇ ਦਾਅਵੇ ਦੇ ਨਾਲ ਕਹਿੰਦਾ ਇਨਸ਼ਾਅੱਲਾ ਤਾਲਾ ਖੁਦਾ ਮੇਰਾ ਮਦਦਗਾਰ ਆ ਇਸ ਕੰਮ ਦੇ ਵਿੱਚ। ਮੈਂ ਜ਼ਿਮੀਂਦਾਰਾਂ ਵਾਸਤੇ ਇਹ ਕੰਮ ਜਿੰਨਾ ਕਰਦਾ ਜ਼ਿਮੀਂਦਾਰਾਂ ਵਾਸਤੇ ਕਰਦਾ, ਵੱਲਾ ਮੈਂ ਇਸ ਕੰਮ ਵਾਸਤੇ ਕਰਦਾ ਹੀ ਨਹੀਂ ਕਿ ਮੈਂ ਇਹਦੇ ਵਿੱਚੋਂ ਪ੍ਰੋਫਿਟ ਕਮਾਉਣੀ ਹੈ। ਮੈਨੂੰ ਅੱਲਾਹ ਤਾਲਾ ਦੀ ਜ਼ਾਤ ਬੜੀ ਪ੍ਰੋਫਿਟ ਦਿੰਦੇ ਪਏ। ਮੈਂ ਮੁਖਤਲਿਫ ਸ਼ੂਗਰ ਮਿੱਲਾਂ ਦੇ ਵਿੱਚ ਖਾਦਾਂ ਬਣਾਉਂਦਾ, ਬਾਇਓ ਖਾਦ ਬਣਾਉਂਦਾ, ਕਾਹਦੇ ਵਾਸਤੇ ਬਣਾਉਂਦਾ, ਉਹ ਆਪਣੇ ਖਾਦ ਬਣਾ ਕੇ ਅਤੇ ਜ਼ਿਮੀਂਦਾਰਾਂ ਨੂੰ ਦੇ ਦਿੰਦੇ ਆ। ਹੁਣ ਮੇਰਾ ਜਿਹੜੇ ਕੰਟੈਕਟ ਇਸ ਟਾਈਮ ਹੋ ਰਹੇ ਨੇ, ਉਹ ਰਮਜ਼ਾਨ ਸ਼ੂਗਰ ਮਿੱਲ ਅਤੇ ਕਸ਼ਮੀਰ ਸ਼ੂਗਰ ਮਿੱਲ, ਇਹਨਾਂ ਦੇ ਲਾਗੇ 2 ਸ਼ੂਗਰ ਮਿੱਲਾਂ ਬਣਦੀਆਂ, ਦੋਨਾਂ ਸ਼ੂਗਰ ਮਿੱਲਾਂ ਦੇ ਵਿੱਚ ਖਾਦ ਬਣਾਉਂਦਾ, ਔਰ ਇਨਸ਼ਾਅੱਲਾ ਤਾਲਾ ਮੈਂ ਪੂਰੇ ਦਾਅਵੇ ਦੇ ਨਾਲ ਕਹਿੰਦਾ ਕਿ ਇਹਨਾਂ ਦਾ ਕਮਾਦ ਇਨਸ਼ਾਅੱਲਾ ਤਾਲਾ ਮੈਂ ਮਾਲਕਾਂ ਨਾਲ ਗੱਲ ਕਰਾਂਗਾ। ਸਪੈਸ਼ਲ ਦੀ ਗਰੰਟੀ ਦੇ ਨਾਲ ਕਹਿ ਰਿਹਾ ਕਿ ਉਹਨਾਂ ਨਾਲੋਂ ਇਹਨਾਂ ਦੀ 0.2% ਜਿਹੜੀ ਚੀਨੀ ਹੈ ਨਾ ਉਹ ਜ਼ਿਆਦਾ ਵੱਧ ਜਾਏਗੀ। ਇਹਦਾ ਮਤਲਬ 1 ਏਕੜ ਦੇ ਵਿੱਚ 7.5 ਮਣ ਚੀਨੀ ਜਿਹੜੀ ਆ ਨਾ ਉਹ ਵਧੇਗੀ। ਗੰਨਾ ਉਸੇ ਰੇਟ 'ਤੇ ਲੈਣਾ ਉਹਨਾਂ ਨੇ, ਲੇਕਿਨ ਇਹਦੇ ਨਾਲ ਮੈਂ ਇੱਦਾਂ ਕਰਾਂਗਾ, ਇਹਨਾਂ ਦੇ ਮੈਂ ਸਪੈਸ਼ਲ ਜਿਹੜੀ ਮਿੱਲ ਦੇ ਵਿੱਚ ਵੀ ਲਾਉਣਗੇ ਇਹਨਾਂ ਦੀ ਟਰਾਲੀ ਸਪੈਸ਼ਲ ਜਾਏਗੀ, ਇਹਨਾਂ ਦੀ ਟਰਾਲੀ ਦੇ ਉੱਤੇ ਕਟੌਤੀ ਨਹੀਂ ਲੱਗੇਗੀ, ਕਿਉਂਕਿ ਇਹਨੂੰ ਮੈਂ ਹੁਣ ਇਹਨਾਂ ਨੂੰ ਅੱਗੇ ਵੀ ਜ਼ਹਿਰ ਨਹੀਂ ਪਵਾਉਣੀ, ਇਹਨੂੰ ਚੂਹਾ ਵੀ ਨਹੀਂ ਪਏਗਾ, ਸੇਬ ਵੀ ਨਹੀਂ ਪਏਗੀ, ਗਿੱਦੜ ਵੀ ਨਹੀਂ ਪਏਗਾ। ਔਰ ਉਹ ਹੈ ਪੋਟਾਸ਼ੀਅਮ ਪੋਲੀਸਲਫੇਟ, ਉਹਦੇ ਵਿੱਚ ਸਿਰਫ ਕੀ ਆ ਕਿ ਸਲਫਰ ਔਰ ਪੋਟਾਸ਼ 2 ਚੀਜ਼ਾਂ, ਲੇਕਿਨ ਉਹਨੂੰ ਲਿਕੁਇਡ ਕਰਤਾ ਗਿਆ, ਲਿਕੁਇਡ ਆ। ਲਿਕੁਇਡ ਹੋਣ ਦੀ ਵਜ੍ਹਾ ਤੋਂ ਜ਼ਮੀਨ ਦੇ ਵਿੱਚ ਜਿੰਨੀ ਖੁਰਾਕ ਹੈ ਨਾ, ਸਾਨੂੰ ਉਹ ਚਾਹੀਦਾ ਜ਼ਿਮੀਂਦਾਰਾਂ ਨੂੰ ਕਿ ਜ਼ਮੀਨ ਦੇ ਵਿੱਚ ਜਿਹੜੀ ਖੁਰਾਕ ਹੈ ਨਾ ਉਹ ਪੌਦਿਆਂ ਨੂੰ ਲੱਗੇ। ਉਹ ਕਿੱਦਾਂ ਲੱਗਣੀ ਆ, ਉਹ ਸਿਰਫ ਉਹਨੂੰ ਇੱਕ ਬੈਕਟੀਰੀਆ ਹੁੰਦੇ ਨੇ ਬਹੁਤ ਮੁਖਤਲਿਫ ਜੇ, ਅਸੀਂ ਉਹ ਜ਼ਹਿਰਾਂ ਪਾ ਪਾ ਕੇ ਅਸੀਂ ਉਹ ਬੈਕਟੀਰੀਆ ਖਤਮ ਕਰ ਲਏ। ਅੱਜ ਬਾਹਰਲੇ ਮੁਲਕਾਂ ਦੇ ਵਿੱਚ ਉਹਦੀ ਕਦਰ ਆ, ਅੱਜ ਬਾਹਰਲੇ ਮੁਲਕਾਂ ਦੇ ਵਿੱਚ ਉਹ ਕਹਿੰਦੇ ਜ਼ਹਿਰਾਂ ਤੋਂ ਪਾਕ ਚੀਜ਼ਾਂ ਬੀਜੋ, ਖਾਵੇ ਖਸਮਾਂ ਨੂੰ ਸੁੰਡੀ ਪੈਂਦੀ ਪੈ ਜਾਵੇ, ਜੋ ਮਰਜ਼ੀ ਹੋ ਜਾਏ, ਉਹਨਾਂ ਕੋਲ ਉਹ ਟੈਕਨੋਲੋਜੀ ਨਹੀਂ ਹੈ। ਮੈਂ ਪੂਰੇ ਜ਼ਰੀਏ ਦੇ ਮੁਤਾਬਕ ਇਹਨਾਂ ਨੂੰ ਦੱਸ ਰਿਹਾ ਕਿ ਜ਼ਿਮੀਂਦਾਰ ਜੇ ਇਹਦੇ ਉੱਤੇ ਕੰਮ ਕਰੇਗਾ ਤਾਂ ਇਨਸ਼ਾਅੱਲਾ ਤਾਲਾ ਇਹਨੂੰ ਜ਼ਿਮੀਂਦਾਰ ਨੂੰ ਫਾਇਦਾ ਹੋਏਗਾ। ਮੇਰੇ ਕੋਲੋਂ ਮਾਲੂਮਾਤ ਲਵੇ, ਜਦੋਂ ਮਰਜ਼ੀ ਮਾਲੂਮਾਤ ਲਵੇ, ਰਾਤ ਨੂੰ 9 ਵਜੇ ਤੋਂ ਲੱਗ ਕੇ 11 ਵਜੇ ਤੱਕ ਮੈਂ ਟਾਈਮ ਜਿਹੜਾ ਨਾ ਜ਼ਿਮੀਂਦਾਰਾਂ ਵਾਸਤੇ ਵਕਫ ਕੀਤਾ ਆ, ਇੱਕ ਚੀਜ਼। ਦੂਜੇ ਨੰਬਰ ਦੇ ਉੱਤੇ ਜਿਹੜਾ ਵੀ ਕੋਈ ਇਹਦੇ ਉੱਤੇ ਕੰਮ ਕਰੇਗਾ ਇਨਸ਼ਾਅੱਲਾ ਤਾਲਾ, ਉਹਦੇ ਨਾਲ ਇਹਨੂੰ ਬਿਹਤਰ ਰਿਜ਼ਲਟ ਆਉਣਗੇ, ਉਹਦੀ ਚੀਜ਼ਾਂ ਬਿਹਤਰ ਹੋ ਜਾਣਗੀਆਂ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਬਾਇਓ ਆਰਗੈਨਿਕ ਦੇ ਉੱਤੇ ਕੰਮ ਕਰਨਗੇ ਨਾ, ਇਹਨਾਂ ਨੇ ਜ਼ਿਕਰ ਕੀਤਾ ਕੈਮੀਕਲ ਦਾ, ਜਿਹੜਾ ਸਾਡੇ ਦਾ ਉਹ ਕੈਮੀਕਲ ਦੇ ਵਿੱਚ ਸ਼ਾਮਿਲ ਨਹੀਂ। ਜਿਹੜੀਆਂ ਧਾਤਾਂ ਜ਼ਮੀਨ ਦੇ ਵਿੱਚੋਂ ਨਿਕਲਦੀਆਂ ਨਾ, ਉਹ ਬਾਇਓ ਦੇ ਵਿੱਚ ਜਦੋਂ ਸ਼ਾਮਿਲ ਕਰੀਏ ਨਾ, ਉਹ ਕੈਮੀਕਲ ਨਹੀਂ, ਕਹਿਣ ਨੂੰ ਕੈਮੀਕਲ ਆ, ਕਿਉਂਕਿ ਕੈਮੀਕਲ ਵਾਲੀ ਦੁਕਾਨਾਂ ਤੋਂ ਲੈਂਦੇ ਹਾਂ, ਇਸ ਕਰਕੇ ਉਹਨੂੰ ਕੈਮੀਕਲ ਕਿਹਾ ਜਾਂਦਾ। ਲੇਕਿਨ ਬਾਇਓ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਜਿਹੜੀਆਂ ਬਾਇਓ ਦੇ ਵਿੱਚ ਅਸੀਂ ਇਸਤੇਮਾਲ ਕਰ ਸਕਦੇ ਹਾਂ। ਜਿੱਥੇ ਅਸੀਂ ਤੇਜ਼ਾਬ ਇਸਤੇਮਾਲ ਕਰਨਾ ਨਾ, ਉੱਥੇ ਅਸੀਂ ਬਾਇਓ ਤੋਂ ਹਟਣਾ। ਜੋ ਤੇਜ਼ਾਬ ਇਸਤੇਮਾਲ ਕਰਾਂਗੇ ਗਡੋਏ ਨਹੀਂ ਹੋਣਗੇ ਇਨਸ਼ਾਅੱਲਾ ਤਾਲਾ। ਹੁਣ ਤੁਸੀਂ ਇਹ ਦੇਖੋਗੇ ਕਿ ਜਦੋਂ ਤੁਸੀਂ ਕਮਾਦ ਦੀ ਕਟਾਈ ਕਰਨੀ ਆ, ਕੋਈ ਕਮਾਦ ਦਾ ਮੁੱਢ ਐਸਾ ਨਹੀਂ ਹੋਏਗਾ ਜਿਹਦੇ ਵਿੱਚ ਗਡੋਏ ਨਹੀਂ ਹੋਣਗੇ। ਇਹ ਚੀਜ਼ਾਂ ਐਸੀਆਂ ਨੇ ਸਾਡੇ ਕੋਲ, ਜਿੰਨੀਆਂ ਚੀਜ਼ਾਂ ਨੇ ਨਾ ਸਾਰੀਆਂ, ਹੁਣ ਜਿੱਦਾਂ ਅਸੀਂ ਬਾਇਓਫਾਸ ਬਣਾਈ ਆ, ਯਾਨੀ ਕਿ ਫਾਸਫੋਰਸ, ਬਾਇਓਫਾਸਫੋਰਸ, ਉਹ ਬਾਇਓਫਾਸਫੋਰਸ ਕਿੱਥੋਂ ਲਈ ਆ ਅਸੀਂ? ਇੱਕ ਰਾਕ ਫਾਸਫੇਟ ਮਿੱਟੀ ਆ, ਮਿੱਟੀ ਦੇ ਵਿੱਚੋਂ ਕੱਢੀ ਆ, ਉਹ ਤੁਹਾਨੂੰ ਦਿਖਾਇਆ ਵੀ ਇੱਕ ਵਾਰੀ, ਵਿਜ਼ਿਟ ਵੀ ਉਹ ਜ਼ਿਮੀਂਦਾਰ ਦੇਖ ਸਕਦੇ ਆ, ਮੇਰੀ ਕੋਈ ਵੀਡੀਓ ਦੇ ਵਿੱਚ ਹੋਏਗੀ ਵੀ। ਅਤੇ ਉਹ ਬਾਇਓਫਾਸ ਜਿਹੜਾ ਨਾ, ਫਾਸਫੋਰਸ ਦੀ ਜਗ੍ਹਾ 'ਤੇ DAP ਦੀ ਜਗ੍ਹਾ 'ਤੇ ਉਹਨੂੰ ਇਸਤੇਮਾਲ ਕਰੋ, ਜਾਂ ਜ਼ਿਆਦਾ ਬਿਹਤਰ ਇਹ ਆ ਕਿ ਆਪਣਾ ਗੋਬਰ ਤੋਂ ਖਾਦ ਬਣਾਓ, ਗੋਬਰ ਦੇ ਵਿੱਚ ਬੈਕਟੀਰੀਆ ਪਾਓ, ਉਹ ਤੋਂ ਖਾਦ ਬਣਾਓ,
ਹੁਣ ਵੀ ਮੈਂ ਇਹਨਾਂ ਨੂੰ ਨਾ ਸਭ ਤੋਂ ਪਹਿਲੇ ਇਹੀ ਕਹਿ ਕੇ ਹਟਿਆ ਅਗਲੀ ਵਾਰ ਨੂੰ ਜਦੋਂ ਤੁਸੀਂ ਪਾਉਣਾ ਨਾ ਨਾਲ ਉਹਦੇ ਕਮ ਅਜ਼ ਕਮ 20-25 ਕਿਲੋ ਜਿਹੜਾ ਨਾ ਗੋਬਰ ਲਾਜ਼ਮੀ ਪਾਓ। ਜਦੋਂ ਤੁਸੀਂ ਗੋਬਰ ਪਾਓਗੇ ਨਾ ਤੇ ਇਹਦੇ ਵਿੱਚ ਉਹ ਗੋਬਰ ਖੁਰਾਕ ਹੋਏਗੀ ਬੈਕਟੀਰੀਆ ਦੀ, ਬੈਕਟੀਰੀਆ ਵਧੇਗਾ, ਬੈਕਟੀਰੀਆ ਜਦੋਂ ਵਧੇਗਾ ਨਾ ਤੇ ਉਹ ਜੜ੍ਹਾਂ ਤੋਂ ਖੁਰਾਕ ਜਿਹੜੀ ਹੈ ਨਾ ਪੌਦੇ ਨੂੰ ਦੇਗਾ। ਪੌਦਾ ਜਦੋਂ ਬਿਲਕੁਲ ਹਸ਼ਾਸ਼ ਵਿਸ਼ਾਸ਼ ਹੋਏਗਾ, ਤੰਦਰੁਸਤ ਹੋਏਗਾ ਨਾ, ਇੱਥੇ ਸੁੰਡੀ ਨਹੀਂ ਆਏਗੀ, ਤੇਲਾ ਨਹੀਂ ਆਏਗਾ, ਬਿਮਾਰੀਆਂ ਨਹੀਂ ਆਉਣਗੀਆਂ। ਫਿਰ ਜੇ ਇਸ ਚੀਨੀ ਨੂੰ ਜਾਂ ਇਸ ਚੀਜ਼ ਨੂੰ ਅਸੀਂ ਖਾਵਾਂਗੇ ਤਾਂ ਫਿਰ ਸਾਨੂੰ ਵੀ ਬਿਮਾਰੀਆਂ ਨਹੀਂ ਆਉਣਗੀਆਂ। ਬਿਲਕੁਲ, ਅਸੀਂ ਉਹ ਬਿਮਾਰੀਆਂ ਤੋਂ ਸਿਰਫ ਅਸੀਂ ਬਚ ਜਾਈਏ ਨਾ, ਸਾਰੀਆਂ ਚੀਜ਼ਾਂ ਤੋਂ, ਬਿਮਾਰੀਆਂ ਤੋਂ ਬਚਾ ਲਈਏ, ਫਸਲ ਨੂੰ ਬਚਾ ਲਈਏ, ਇਹਨਾਂ ਨੂੰ ਬਚਾ ਲਈਏ, ਤੇ ਇਨਸ਼ਾਅੱਲਾ ਤਾਲਾ ਸਾਡੀ ਉਹ ਕਾਮਯਾਬੀ ਆ। ਤੇ ਅੱਲਾਹ ਤਾਲਾ ਦੀ ਜ਼ਾਤ ਨੇ ਸਾਨੂੰ ਇਹ ਇਲਮ ਦਿੱਤਾ ਵਾ ਤੇ ਜ਼ਿਮੀਂਦਾਰ ਜੇ ਫਾਇਦਾ ਉਠਾ ਲੈਣ, ਜਿੰਨਾ ਜ਼ਿਮੀਂਦਾਰ ਫਾਇਦਾ ਉਠਾ ਸਕਦੇ ਸਾਡੀ ਜ਼ਾਤ ਤੋਂ ਫਾਇਦਾ ਉਠਾ ਲੈਣ, ਸਾਡੇ ਵਾਸਤੇ ਦੁਆ ਕਰ ਚੜ੍ਹਨ। ਸਾਨੂੰ ਪੈਸੇ ਨਹੀਂ ਚਾਹੀਦੇ, ਸਾਨੂੰ ਦੁਆਵਾਂ ਚਾਹੀਦੀਆਂ। ਔਰ ਜਿਹੜੀ ਚੀਜ਼ ਅਸੀਂ ਦਿੰਦੇ ਹਾਂ ਨਾ ਤਿਆਰ ਕਰਕੇ, ਜਿਹੜਾ ਜ਼ਿਮੀਂਦਾਰ ਨਹੀਂ ਕਰ ਸਕਦੇ, ਅਸੀਂ ਉਹ ਚੀਜ਼ ਤਿਆਰ ਕਰਕੇ ਦਿੰਦੇ। ਦੇਖੋ ਬੈਕਟੀਰੀਆ ਜ਼ਿਮੀਂਦਾਰ ਤਿਆਰ ਕਰ ਸਕਦੇ, ਉਹਦਾ ਮੈਂ ਇੱਕ ਕਹਿਣ ਦਿੰਦਾ, ਬਾਕੀ ਉਹ ਮਲਟੀਪਲਾਈ ਕਰੇ। ਜ਼ਬਰਦਸਤ ਹੋ ਗਿਆ, ਠੀਕ ਹੋ ਗਿਆ। ਹੋਰ ਕੋਈ ਵੀ ਸਵਾਲ ਹੋਵੇ ਮੇਰੇ ਨੰਬਰ ਦੇ ਦਈਓ, ਮੇਰੇ ਨੰਬਰ ਤੇ ਕਾਲ। ਆਪਣਾ ਫੋਨ ਨੰਬਰ ਖੁਦ ਦੱਸ ਦਿਓ, WhatsApp ਔਰ ਟਾਈਮਿੰਗ ਕਾਲ 0334-456-456, ਇਸੇ ਦੇ ਉੱਤੇ ਨੈਟ ਚੱਲਦਾ ਵਾ। 0345-780-63 ਇਸ ਤੇ ਨੰਬਰ ਵੈਸੇ ਚੱਲਦਾ। ਕਾਲ ਕਿਸ ਟਾਈਮ ਕਾਲ? ਕਾਲ ਜ਼ਿਆਦਾ ਬਿਹਤਰ ਹੁੰਦਾ ਕਿ ਰਾਤ ਨੂੰ 9 ਵਜੇ ਤੋਂ ਲੱਗ ਕੇ 11 ਵਜੇ ਤੱਕ ਕਾਲ ਕਰ ਲੈਣ, ਉਹ ਜ਼ਿਮੀਂਦਾਰਾਂ ਵਾਸਤੇ ਬਿਹਤਰ ਟਾਈਮ ਹੁੰਦਾ। ਕਿਉਂਕਿ ਜ਼ਿਮੀਂਦਾਰ ਜਦੋਂ ਲੰਮੀ ਤਫਸੀਲ ਨਾਲ ਕੋਈ ਖਾਦ ਬਣਾਉਣ ਦਾ ਪੁੱਛਦਾ ਜਾਂ ਕਿਸੇ ਚੀਜ਼ ਦਾ ਪੁੱਛਦਾ, ਮੈਨੂੰ ਵੀ ਮਜ਼ਾ ਨਹੀਂ ਆਉਂਦਾ ਜੇ ਰਸਤੇ 'ਚ ਜਾਂਦਿਆਂ ਜਾਂਦਿਆਂ ਮੈਂ ਉਹਨੂੰ ਦੱਸਾਂ ਨਾ, ਕਈ ਦਫ਼ਾ ਉਹਨੂੰ ਮੈਂ ਸਹੀ ਨਹੀਂ ਦੱਸ ਪਾਉਂਦਾ। ਸਹੀ ਹੋ ਗਿਆ, ਕਿਉਂਕਿ ਮੇਰੀ ਉਮਰ ਦਾ ਵੀ ਕੁਛ ਤਕਾਜ਼ਾ ਹੋ ਗਿਆ। ਰਾਤ ਨੂੰ ਉਹ ਕਰੇਗਾ ਤਾਂ ਮੈਂ ਉਹਨੂੰ ਪੂਰੀ ਤਫਸੀਲ ਦੇ ਨਾਲ ਦੱਸਾਂਗਾ, ਜਾਂ ਕੋਈ ਨਾ ਕੋਈ ਵੀਡੀਓ ਚੁੱਕ ਕੇ ਤੁਹਾਨੂੰ ਭੇਜ ਦਿੰਦਾ ਕਿ ਆਹ ਵੀਡੀਓ ਤੂੰ ਚੁੱਕ ਲਏਗਾ ਨਾ, ਇਹ ਵੀਡੀਓ ਦੇਖ ਲਏਗਾ ਤਾਂ ਤੈਨੂੰ ਸਾਰਾ ਕੁਝ ਸਮਝ ਲੱਗ ਜਾਏਗਾ। ਮੈਂ ਆਪਣੀ ਵੀਡੀਓ ਦੇ ਵਿੱਚ ਕਦੀ ਕੋਈ ਰਿਕਾਰਡਿੰਗ ਐਸੀ ਨਹੀਂ ਕੀਤੀ ਵੀ ਕਿ ਕੋਈ ਚੀਜ਼ ਛੁਪਾ ਲਵਾਂ, ਮੈਂ ਛੁਪਾਉਂਦਾ ਨਹੀਂ, ਮੈਂ ਸਾਰਾ ਕੁਝ ਦੱਸ ਦਿੰਦਾ, ਉਹਦੇ ਫਾਇਦੇ ਨੁਕਸਾਨ ਸਾਰਾ ਕੁਝ ਦੱਸ ਦੇਈਦਾ। ਇਨਸ਼ਾਅੱਲਾ ਤਾਲਾ ਐਸੀ ਗੱਲ ਨਹੀਂ, ਕੋਈ ਆਪਣੀ ਤਸਵੀਰ ਭੇਜੇ ਆਪਣੀ ਫਸਲ ਦੀ ਔਰ ਜਾਂ ਵੀਡੀਓ ਭੇਜੇ, ਵੀਡੀਓ ਤੋਂ ਕਿਉਂਕਿ ਕਲੋਜ਼ ਕਰਕੇ ਵੱਡਾ ਕਰਕੇ ਨਹੀਂ ਦੇਖਿਆ ਜਾਂਦਾ, ਜਦੋਂ ਤਸਵੀਰ ਭੇਜ ਦੇਵੇ ਨਾਲ ਆਪਣੀ ਵੀਡੀਓ ਭੇਜ ਦੇ, ਜਿਹੜੀ ਵੀਡੀਓ ਭੇਜੇਗਾ ਉਹ ਤੋਂ ਸਾਨੂੰ ਪਤਾ ਲੱਗ ਜਾਏਗਾ ਕੀ ਚੀਜ਼ ਸਾਨੂੰ ਦਿਖਾਉਣਾ ਚਾਹੁੰਦਾ ਜਾਂ ਕੀ ਖਰਾਬੀ ਇਹਨੂੰ ਨਜ਼ਰ ਆਈ ਆ ਅਤੇ ਜੋ ਇਹਨੇ, ਅਤੇ ਜਦੋਂ ਤਸਵੀਰ ਤੋਂ ਅਸੀਂ ਦੇਖਣਾ ਕਈ ਦਫ਼ਾ ਉਹ ਖਰਾਬੀਆਂ ਵੀ ਹੁੰਦੀਆਂ ਜਿਹੜੀਆਂ ਉਹਨੇ ਨਾ ਦੱਸ ਪਾਉਂਦਾ ਅਤੇ ਲੇਕਿਨ ਸਾਨੂੰ ਪਤਾ ਲੱਗ ਜਾਂਦਾ ਕਿ ਆ ਖਰਾਬੀ। ਜੀ ਡਾਕਟਰ ਸਾਹਿਬ, ਬਹੁਤ ਮਿਹਰਬਾਨੀ, ਤੁਸੀਂ ਕੀਮਤੀ ਟਾਈਮ ਦਿੱਤਾ। ਲਓ ਜੀ ਦੋਸਤੋ, ਇਹ ਵੀਡੀਓ ਕਮਾਨ ਦੀ ਫਸਲ 'ਤੇ ਜੀ। ਜੀ ਸਰ, ਤੁਸੀਂ ਮੁਤਮਿਨ ਹੋ ਇਹਨਾਂ ਦੀ ਪ੍ਰੋਡਕਟ 'ਤੇ, ਕੈਮੀਕਲ 'ਤੇ, ਜ਼ਰਾ ਦੱਸੋ ਔਰ ਕਿਸਾਨਾਂ ਨੂੰ ਕੋਈ ਪੈਗਾਮ ਦੇਣਾ ਚਾਹੋ ਤੁਸੀਂ? ਸਰ, ਪੈਗਾਮ ਇਹ ਵੇਖ ਕੇ ਕੰਗਿਆਰੀ ਪੈਂਦੀ ਹੈ ਕਮਾਦ ਨੂੰ। ਜੀ ਜੀ, ਮੋਢੇ ਕਮਾਦ ਨੂੰ ਬਹੁਤ ਜ਼ਿਆਦਾ ਹੁੰਦੀ ਹੈ ਕੀੜੀ ਅਤੇ ਕੰਗਿਆਰੀ। ਠੀਕ ਹੋ ਗਿਆ, ਕਿਉਂਕਿ ਜਿਹੜਾ ਕਮਾਦ ਹੈ ਨਾ, ਲਵੇਰਾ, ਹਾਂਜੀ, ਬੱਚਾ ਕਮਾਦ ਜਿਹਨੂੰ ਕਹਿੰਦੇ ਆ, ਜਿਵੇਂ ਇਹ ਬੱਚਾ ਹੈ, ਇਹਦੇ ਵਿੱਚ ਬਿਮਾਰੀ ਹਮਲਾਵਰ ਨਹੀਂ ਹੁੰਦੀ। ਠੀਕ ਹੈ, ਕੰਗਿਆਰੀ ਹੈ ਅਤੇ ਕੀੜੀ ਹੈ, ਇਹ ਮੋਢੇ ਕਮਾਦ ਦੇ ਤਬਾਹ ਲਾ ਦਿੰਦੀ ਹੈ ਅਤੇ 100 ਵਿੱਚੋਂ 90% ਲੋਕਾਂ ਦਾ ਮੋਢਾ ਕਮਾਦ ਕਾਮਯਾਬ ਨਹੀਂ ਹੁੰਦਾ, ਸਿਰਫ ਕੀੜੀ ਅਤੇ ਕੰਗਿਆਰੀ ਦੀ ਵਜ੍ਹਾ। ਜੀ ਕਿਸਾਨੋ, ਇਹ ਤੁਹਾਡੇ ਵਾਸਤੇ ਬੜੀ ਜ਼ਰੂਰੀ ਗੱਲਾਂ ਦੱਸ ਰਹੇ ਨਾ, ਇਹ ਜ਼ਰੂਰੀ ਹਨ ਗੱਲਾਂ। 90% ਤੁਸੀਂ ਮੋਢਾ ਵੇਖੋਗੇ, ਮੋਢਾ ਕਾਮਯਾਬ ਕਿਉਂ ਨਹੀਂ ਹੁੰਦਾ? ਮੈਂ ਤੁਹਾਨੂੰ ਮੋਢਾ ਜਾ ਕੇ ਅੱਗੇ ਵਿਖਾਉਣਾ ਵਾ, ਅਗਲੀ ਫੀਡ 'ਤੇ 4th ਸਾਲ ਦਾ ਮੇਰੇ ਕੋਲ ਮੋਢਾ ਹੈ। ਠੀਕ ਹੋ ਗਿਆ, ਇਹਦੇ ਨਾਲੋਂ ਵੀ ਅੱਛਾ ਹੋਏਗਾ, ਕੋਈ ਬਿਮਾਰੀ ਨਹੀਂ ਹੋਏਗੀ 4th ਸਾਲ ਵਿੱਚ। ਲਓ ਜੀ, ਮਾਸ਼ਾਅੱਲਾ। ਹਾਂਜੀ, ਤੇ ਉਹਨੂੰ ਕੋਈ ਬਿਮਾਰੀ ਵੀ ਨਹੀਂ ਹੋਏਗੀ, ਵਾਹ ਜੀ ਵਾਹ, ਕਿਸੇ ਕਿਸਮ ਦੀ, ਤੇ ਕਮਾਦ ਵੀ ਇਹਦੇ ਨਾਲੋਂ ਮਾਸ਼ਾਅੱਲਾ ਬੈਸਟ ਹੋਏਗਾ। ਕੀ ਵਜ੍ਹਾ ਜੀ? ਡਾਕਟਰ ਸਾਹਿਬ ਜਿਹੜੀ ਦਵਾਈ ਦੱਸਦੇ ਪਏ ਨੇ ਨਾ, ਇਹ ਜੀ ਜੀ ਮੈਗਨੇਸ਼ੀਅਮ ਸਲਫੇਟ, ਜੀ ਜੀ, ਉਹਦਾ ਸਪਰੇ 1 ਲੀਟਰ ਅਸੀਂ ਠੀਕ 15 ਦਿਨ ਤੋਂ ਬਾਅਦ ਫਸਲ 'ਤੇ ਦੁਹਰਾਉਂਦੇ ਰਹਿੰਦੇ ਹਾਂ ਮੋਢੀ 'ਤੇ, ਜਿਸ ਵਕਤ ਤੱਕ ਉਹ ਫਸਲ 4-5 ਫੁੱਟ ਦੀ ਨਹੀਂ ਹੋ ਜਾਂਦੀ। ਸਿਰਫ 1 ਲੀਟਰ, ਜ਼ਬਰਦਸਤ, ਜ਼ਿਆਦਾ ਨਹੀਂ, 1 ਲੀਟਰ ਪਾ ਕੇ 200 ਲੀਟਰ ਪਾਣੀ ਪਾ ਕੇ ਉਹ ਸਪਰੇ ਕਰਦੇ ਹਾਂ ਅਸੀਂ, ਉਹਦੇ ਨਾਲ ਨਾ ਕੰਗਿਆਰੀ ਆਉਂਦੀ ਹੈ, ਨਾ ਕਮਾਦ ਨੂੰ ਕੀੜੀ ਲੱਗਦੀ ਹੈ। ਠੀਕ ਹੋ ਗਿਆ, ਕਮਾਦ ਮਾਸ਼ਾਅੱਲਾ ਗਰੋਥ ਚੰਗੀ ਕਰਦਾ ਹੈ ਆਪਣੀ, ਕਮਾਦ ਰੁਕਦਾ ਨਹੀਂ, ਕਿਉਂ ਕੀੜੀ ਲੱਗ ਜੇ ਤਾਂ ਕਮਾਦ ਖਤਮ ਹੋ ਜਾਂਦਾ, ਪਾੜੇ ਬਣਾ ਜਾਂਦਾ। ਬਿਲਕੁਲ, ਜਿੱਥੇ 2000 ਮਣ ਉਸ 'ਤੇ, ਉੱਥੇ ਉਸ ਕਮਾਦ ਦੀ 350-350 ਮਣ ਰਹਿ ਜਾਂਦੀ ਹੈ। ਤੇ ਮੋਢਾ ਅਮੂਮਨ ਤੁਸੀਂ ਦੇਖੋਗੇ ਕਿ ਜ਼ਿਮੀਂਦਾਰ ਜ਼ਿਆਦਾਤਰ, ਜਿਹੜਾ ਤਬਕਾ ਜ਼ਿਮੀਂਦਾਰ ਹੈ ਨਾ, ਜ਼ਿਮੀਂਦਾਰ ਵਾਸਤੇ ਮੈਂ ਗੱਲ ਕਰ ਰਿਹਾ, ਜ਼ਿਮੀਂਦਾਰ ਤਬਕਾ ਜਿਹੜਾ ਜ਼ਿਆਦਾਤਰ ਮੋਢਾ ਰੱਖਦਾ ਹੀ ਨਹੀਂ, ਸਿਰਫ ਕੀੜੀ ਦੇ ਜੜ ਦੀ ਵਜ੍ਹਾ ਤੋਂ। ਤੇ ਮੋਢਾ 'ਚ ਕੀੜੀ ਵੜ ਜਾਂਦੀ ਹੈ, ਖਾ ਲਓ ਖਾ ਜਾਂਦੀ ਹੈ, ਜਦੋਂ ਕਮਾਦ ਫੁੱਟਦਾ, ਕਮਾਦ ਤਕਰੀਬਨ 2-3 ਇੰਚ ਹੁੰਦਾ, 4-4 ਇੰਚ, ਤੇ ਕਮਾਦ ਨੂੰ ਸਫਾਇਆ ਹੋ ਜਾਂਦਾ, ਉਹ ਤਨੇ ਵਿੱਚ ਵੜ ਜਾਂਦੀ ਹੈ, ਤਨਾ ਖਤਮ ਹੋ ਜਾਂਦਾ, ਫਿਰ ਉਹ 'ਚ ਪਾੜੇ ਬਣ ਜਾਂਦੇ ਨੇ। ਕਨਾਲ ਦੇ ਪਾੜੇ ਵੀ ਵਿੱਚ ਨਾ, ਕਿਲੇ ਦੇ ਵਿੱਚ ਕਨਾਲ ਵੀ ਜਗ੍ਹਾ ਵੇਖੀ ਕਿ ਨਹੀਂ ਵਿੱਚਿਆ ਹੈ? ਨਹੀਂ ਹੈ, ਬਿਲਕੁਲ। ਮੂਮਨ ਤੁਸੀਂ ਦੇਖੋਗੇ ਮੋਢਾ ਕਮਾਦ ਕੋਈ ਵੀ ਵੇਖ ਲਓ ਜਾ ਕੇ, ਨਹੀਂ ਹੁੰਦੀ, ਕਾਹ ਹੀ ਕਾਹ ਹੋਏਗਾ, ਲੇਕਿਨ ਵਿੱਚ ਨਾ ਫਸਲ ਨਹੀਂ ਹੋਏਗੀ। ਕੀ ਵਜ੍ਹਾ? ਸਿਰਫ ਇਹੀ ਵਜ੍ਹਾ ਕਿ ਕੀੜੀ ਦਾ ਕੰਟਰੋਲ ਨਹੀਂ ਸਾਡੇ ਕੋਲ ਹੁੰਦਾ, ਕੀੜੀ ਮੋਢੇ ਵਿੱਚ ਵੜ ਜਾਂਦੀ, ਮੋਢ ਖਾ ਜਾਂਦੀ ਹੈ, ਉਹ ਤੋਂ ਬਾਅਦ ਜਿਹੜੇ ਦੁਬਾਰਾ ਗਰੋਥ ਨਹੀਂ ਕਰਦੇ। ਤੇ ਜਿਹੜੀ ਗੱਲ ਨਾ ਡਾਕਟਰ ਸਾਹਿਬ ਆਉਂਦੀ, ਇਹ ਅਸਲ ਦੇ ਵਿੱਚ ਇਹ ਚੀਜ਼ ਇਹ ਆ ਕਿ ਜਦੋਂ ਕੈਲਸ਼ੀਅਮ
पोटाशियम पोलीसुलफेट और कैल्शियम पोलीसुलफेट इन्हां दोनों दे विचों किसी चीज़ की स्प्रे कर दी जाती है, लेकिन ये जिहड़ियां ने है जहरा नहीं है। अच्छा, और मज़ेदारी की बात यह है कि किसी सुंडी के उत्ते करती जाए, किसी तेले के उत्ते करती जाए, किसी भी एनिमल से करती जाए ना, तो वो ये जिहड़ियां ना सुंडियां तो मर जांदियां ने, और आंडे के उत्ते पै जाए आंडे चो बच्चा नहीं निकलना। सानू होर की चाहिए भी असं बंदूकां लैके फिरते रहिए भी दुश्मन मारना, जो दुश्मन साडा गोड़ना नहीं मरदा पिया तो सानू कि जरूरत है। एक दूजी चीज़ एक सब तो ज्यादा होंगी आ कि साढ़े एक स्योंख लगती है थले, जी है ना स्योंख न भी कवर करती है, स्योंख न भी कवर करती, जिथे क्लोरोपेरीफास पाते हैं ना जिमीदार स्योंख तो तने की बीमारियों कंट्रोल करने उत्थे इहदा जिहड़ा ना 5 लीटर का ये पानी के फ्लड कर दे, एक एक लीटर की 2-3 दफ़ा 4 दफ़ा स्प्रे कर दे, और इन्ने क रिजल्ट आएंगे कि अज उन्हें स्प्रे की है ना, स्प्रे करन तो फौरन 5-7 मिनट 10 मिनट बाद वो देखेंगे ना पौधे की रंगत तो हर चीज़ जी चेंज होने लग पेगी। लेकिन दूसरी ये चीज़ आ कि उन्हें ज़्यादा नहीं करनी चाहिए मिकदार। डॉक्टर साहब की गल मैं दोहराना दोबारा जी कि ना मेरे मेरे चाचू सन उन्होंने कमाल से 5 एकड़ मोटा रखिया, वो कंगियारी की बीमारी आ गई, काला कालिया कमाल सारा ना काला हो जाता उत्ते तक सिरे तक, उन्होंने कंगियारी कहें, कंगियारी की बीमारी आ गई, कोई भी साइंसदान सर्च यह कहती है कि इहदा इलाज ही कोई नहीं, जिन्ना चिर थले वढ़ के जमीन तो बाहर ना कढ़ीए उस वक्त तक वो फसल कामयाब नहीं होंगी। लेकिन उस ढेर सारी आ गई तकरीबन तो इस समय 90% बूटे कंगियारी खत्म हो गए, 10% बाकी रहे। उन्होंने मैं फोन किया कि की हल करिए, मैं जाके वेखिया मैं कमाद वाह दो तवे मार दवो कोई होर फसल बीजो, मैं चलो खलो जाओ एक बार इन्हें मैं डॉक्टर साहब का मशवरा करदा कि जे कोई मशवरा अच्छा मिले तो चलो अजमा के वेख लें खर्चा किया हो। उन्होंने जी डॉक्टर साहब ने सू दसिया कि पोटाशियम पोलीसल्फेट का ना उत्ते 1 लीटर का स्प्रे उत्ते करा दे, 5-5 लीटर ना थले फ्लड करा दे, तो स्प्रे 15 दिन तो बाद 8 दिन तो बाद फिर दोबारा दोहराएं, क्योंकि बीमारी बहुत सख्त है। असी 8 दिन स्प्रे किया, 8 दिन तो बाद फिर स्प्रे कराया, उन्हें हले थले नहीं पाई तो रिजल्ट एडा प्यारा आया ना जी, कमाल सारा थले ग्रोथ करन लग गया, वो बीमारी काली हुण नजर ही नहीं आ रही। जबरदस्त, हाँ जी सर, बड़ा अच्छा रिजल्ट है जी इस दवाई का, बहुत ही अच्छा रिजल्ट है, जिनी तारीफ करिए उन्नी थोड़ी है जी इस दवाई की, अगों जिन्हें इस्तेमाल करेगा वो आप कहेगा कि वाकई एक बार इस्तेमाल करे, कोई किले से कर रहे विघे से कर रहे, ये नहीं कि असं कह रहे कोई एक्सपेरिमेंट करे, कोई ये नहीं कह रहे कोई 10 एकड़ से इस्तेमाल करे, नहीं नहीं नहीं, 2 कनाल से भी इस्तेमाल कर सकता जी सर, रिजल्ट अपना वेखे, जो रिजल्ट आए तो इस्तेमाल करे, ना रिजल्ट आए तो ना इस्तेमाल करे, क्योंकि मेरे को आप 82 किले कमा दे, लेकिन मैं 82 किले से अपना रिजल्ट इस्तेमाल करके अपना तजर्बा करके फिर मैं तुम्हें दस रहा जिम्मेदारा कि बहुत ही अच्छी चीज़ है, बहुत ही प्यारी चीज़ है, एक बार इस्तेमाल करो तुम आप भूल जाओगे हर चीज़, खाद में भी भूल जाओगे, तो उस तो बाद कैमिकल जो जिन्हें जहर पाते हो क्लोरीपाइरीफास उन्होंने भी भूल जाओगे, फिर उस तो बाद जहर पाते हो दूसरी फैब्रोनिल, फैब्रोनिल से क्लोरीपाइरीफास मैं बड़ी इस्तेमाल की जी, बहुत ज़्यादा दोनों जहर इस्तेमाल की, लेकिन उन्हें रिजल्ट नहीं दिता जी, रिजल्ट ना जी फर्जी हों 2-3 दिन रहा 4 दिन उस 8 दिन तो बाद फिर उ चीज़ फिर कीड़ी लग गई फिर कमाद खत्म, इधर रिजल्ट बड़ा लम्मा जी बड़ा देर पा जी, तो एक सस्ता जहा काम सरगोधे के एरिए, क्योंकि मैं शराब वाली जी मिल है ना जिन्हों शराब वाली मिल कहते, हालांकि वो बेचारे शराब बनाते नहीं है, वो तुहाडे मेरा हा कहिंदा अजीज़ भी आ, उहदे विच मेरा दफ्तर भी आ, ते जदों मैं किते आवां ते इत्थे दे जिमीदार आ सकदे आ, चक भी उहनां दा ही आ, 35 चक भी उहनां दा। अच्छा फिर दूसरी चीज़ ये आ कि इस इलाके दे सरगोधे दे एरिए दा जिहड़ा जिमीदार मेरे को कोई चीज़ लेगा, जिहड़ियां असीं चीज़ां तैयार करदे आ इत्थे, जिहड़ा कोई चीज़ लेगा जे मेरी ओह चीज़ कम ना करे ते मैं ओहदे पैसे वापस। वाह जी जबरदस्त, डॉक्टर साहब चीमा साहब बहुत मेहरबानी, बहुत ही टाइम दिता। जिमीदार मेरा जिमीदार भरा ने, मैं आप जिमीदार हाँ, तो बड़ा शौक ना जिमीदार च आया सा, तो बड़ा ही बेस्ट जिमीदार कर रहे हैं मैं इस वक्त, अल्लाह पाक का शुक्र है, मैं खुद रहा 26 चकदा वा 26 जनूबी का, तो लेकिन जिमीदार मेरा बड़ा टॉप से जा रहा इस वक्त, तुम आप जिहड़े इस्तेमाल करोगे आप कहोगे कि वाकई ना जी एक प्रोडक्ट तुहानूं मज़ा आया। सर बहुत मेहरबानी किम साहब, बहुत मेहरबानी, डॉक्टर साहब की बहुत शुक्रिया जिन्होंने इतनी कीमती मालूमात दी। दोस्तों उम्मीद करते हैं थोड़ा यह वीडियो बड़ी पसंद आई होगी, और डॉक्टर साहब तुम जानते ही हो माशाल्लाह, डॉक्टर साहब थोड़े नंबर स्क्रीन पर चल रहा है, जिस साथी चाहिए कोई मालूमात थोड़े रबता कर सकते हैं। चिमा साहब बहुत शुक्रिया, अल्लाह हाफिज़।